Anything for that, man? मेरे वीरों के बहनों और खास करके आज ऐसे जरी प्रेम का ऐसे उसके आज जो है प्रेम के सारे शामिल हो जो बापा जगह तो आए हो पहला तो थोनू है छोटे प्रेम कुमार ने और थोनू सारे उन्होंने बधाई देना है छोटी ड्रिल का स्टैंडर्ड मैं भी इसी वर्दी को आया हुआ है मुझे पता है कि छोटी ड्रिल का स्टैंडर्ड बहुत हाई है और मैं इन जितने भी जन है यही मैं स्टैंडर्ड देख रहा है और बड़ी खुशी है कि तुसी बरकरार खड़े हो ड्रिल का थोड़ा स्टैंडर्ड अज असी अपने 70वां गणतंत्र दिवस मना रहे हैं आजादी का हिंदुस्तान में मिली 1947 लेकिन 1950 में असी अपना संविधान बनाया बड़ी मुश्किल नाल बड़ी लंबी समय तो संविधान लिखा जाया और उन्होंने अपना और उन्होंने रिपब्लिक संविधान बनाया ਉਹਦਾ ਅੱਜ ਅਸੀਂ 70ਵਾਂ ਦਿਹਾੜਾ ਮਨਾ ਰਹੇ ਹਾਂ ਤੋ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਉਸ ਦੀ ਵਧਾਈ ਹੋਈ ਔਰ ਆਪਣਾ ਮੁਲਕ ਸਾਰਿਆਂ ਨੂੰ ਮੈਂ ਇਹੀ ਕਹਿ ਸਕਦਾ ਕਿ ਵਾਹਿਗੁਰੂ ਸਾਡੇ ਕੋਲ ਚੜ੍ਹਦੀ ਕਲਾਸ ਰੱਖਣ ਸਾਡੇ ਪੰਜਾਬ ਨੂੰ ਚੜ੍ਹਦੀ ਕਲਾਸ ਰੱਖਣਾ ਹੋਵੇ ਸਾਡੇ ਪੰਜਾਬ ਦੇ ਵਿੱਚ ਜਦ ਤੋਂ ਸਾਡੀ ਸਰਕਾਰ ਆਈ ਹੈ ਔਰ ਸਰਕਾਰ ਆਈ ਉਦੋਂ ਜਦੋਂ ਅਸੀਂ ਇਲੈਕਸ਼ਨ ਦੌਰਾਨ ਆਪਣੇ ਵਾਅਦੇ ਕੀਤੇ ਸੀ ਬਹੁਤ ਕੁਝ ਕਿਹਾ ਸੀ ਕਿ ਆਪਣੇ ਸੂਬੇ ਨੂੰ ਜਿਹੜਾ ਇੱਕ ਨੰਬਰ ਦਾ ਸੂਬਾ ਇਸ ਬਾਰੇ ਹੁੰਦਾ ਸੀ ਔਰ ਥੱਲੇ ਆ ਗਿਆ ਉਹਨੂੰ ਫੇਰ ਅਸੀਂ ਇੱਕ ਵਾਰ ਉਹਦੇ ਬਾਅਦ ਲਿਆਉਣਾ ਔਰ ਆਪਣੇ ਸੂਬੇ ਨੂੰ ਮਜ਼ਬੂਤ ਕਰਨਾ ਤਾਂ ਕਿ ਫੇਰ ਸਾਡੇ ਪੰਜਾਬ ਦਾ ਨਾਮ ਪੂਰੇ ਹਿੰਦੁਸਤਾਨ 'ਚ ਰੋਸ਼ਨ ਹੋਵੇ ਇੱਕ ਨੰਬਰ ਦਾ ਸੂਬਾ ਹੋਵੇ ਔਰ ਅਸੀਂ ਸੋਚਿਆ ਕਿ ਕਰਾਉਣ ਵਾਸਤੇ ਰੋਸ਼ਨ ਸਾਨੂੰ ਕਰਨੀਆਂ ਪੈਣਗੀਆਂ ਨੌਜਵਾਨ ਸਾਡੇ ਜੋ ਹੁਣ ਨੌਜਵਾਨ ਵੀ ਹਿੰਦੁਸਤਾਨ 'ਚ ਬਹੁਤ ਬੋਲੀ ਹੋਈ ਹੈ 80% ਦੇ ਕਰੀਬ ਸਾਡੇ ਨੌਜਵਾਨ ਨੇ ਸਾਡੀ ਆਬਾਦੀ ਹੋਈ ਔਰ ਦੂਜੀ ਕਿਸਾਨੀ ਅਗਰ ਇਹ ਦੋ ਮਜ਼ਬੂਤ ਹੋਣਗੇ ਇਹਨਾਂ ਵਾਸਤੇ ਅਸੀਂ ਕੁਛ ਕਰ ਸਕਦੇ ਹਾਂ ਲੋਕਾਂ ਜਿੰਨੀ ਸਾਡੀ ਗੁਜਾਇਸ਼ ਸਾਡਾ ਸੂਬਾ ਇੱਕ ਕਰਜ਼ੇ ਦੇ ਵਿੱਚ ਡੁੱਬਿਆ ਹੋਇਆ ਸੀ 2 ਲੱਖ ਕਰੋੜ ਤੋਂ ਉੱਪਰ ਸਾਡਾ ਕਰਜ਼ਾ ਸੀ ਲੇਕਿਨ ਉਹਦੇ ਬਾਵਜੂਦ ਅਸੀਂ ਆਪਣੇ ਕਰਜ਼ੇ ਸ਼ੁਰੂ ਕਰ ਦਿੱਤੇ ਅਤੇ ਪਹਿਲੀ ਦੋ ਫੇਜ਼ ਵਿੱਚ 2 ਕਿਲੇ ਤੱਕ ਜਿਹੜੀ ਜ਼ਮੀਨ ਸੀ ਉਹਨਾਂ ਨੂੰ ਅਸੀਂ 4,01,010 ਕਿਸਾਨਾਂ ਨੂੰ ਅਸੀਂ 3,500 ਕਰੋੜ ਦੇ ਚੁੱਕੇ ਹਾਂ ਔਰ ਜਿਹੜਾ ਫੇਜ਼ 3 ਸੀ 2 ਔਰ 5 ਕਿੱਲੇ ਜ਼ਮੀਨ ਦੇ ਦਰਮਿਆਨ ਉਹਦਾ ਕੱਲ੍ਹ ਆਰੰਭ ਹੋਇਆ ਸੀ ਪਰਸੋਂ ਅਤੇ 1,42,000 ਕਿਸਾਨਾਂ ਨੂੰ ਅਸੀਂ 1,09,000 ਕਰੋੜ ਦਿੱਤਾ ਸੀ ਇਹ ਕੋਆਪਰੇਟਿਵ ਬੈਂਕ ਮੇਰੇ ਜਿਹੜੀ ਕਰਜ਼ੇ ਸੀ ਇਹਦਾ ਅਗਲਾ ਫੇਜ਼ ਜਿਹੜਾ 4 ਕਿੱਲੇ ਦਾ ਹੋਗਾ ਇਹੀ 5 ਕਿੱਲੇ ਕਿਸਾਨਾਂ ਤੱਕ ਅਸੀਂ ਇਸ ਨੂੰ ਅੱਗੇ ਕਮਰਸ਼ੀਅਲ ਬੈਂਕਾਂ ਦੇਵਾਂਗੇ ਉਹ ਟਰਾਫੀ ਰੈਜੂਲੇਸ਼ਨ ਤਾਂ ਸਾਡੀ ਕੋਸ਼ਿਸ਼ ਹੈ ਕਿ ਅਸੀਂ ਆਪਣੇ ਕਿਸਾਨਾਂ ਦੇ ਜਿਹੜੇ ਔਖੇ ਘੜੀ ਲੋਕ ਵਿੱਚੋਂ ਗੁਜ਼ਰ ਰਹੇ ਨੇ ਕਹਿੰਦੇ ਖੁਦਕੁਸ਼ੀ ਆਪਾਂ ਨੇ ਦੇਖਿਆ ਨਹੀਂ ਇੰਨੇ ਸਾਲਾਂ ਤੋਂ ਕਿ ਥੋੜ੍ਹਾ ਦਿਲ ਫੁੱਲ ਵੀ ਲੋਕ ਸਰਕਾਰ ਇਹਨੇ ਮਾੜੀ ਹਾਲਤ ਵਿੱਚੋਂ ਅਸੀਂ ਤੁਹਾਨੂੰ ਦੇਖ ਸਕਦੇ ਹਾਂ ਕਿਸਾਨਾਂ ਨੂੰ ਅਸੀਂ ਦੇਈਏ ਇਹਦੇ ਨਾਲ
हल नहीं पूरा होगा, वो हल तब पूरा होगा अगर सेंटर की सरकार सारा साथ दे, किसानी का साथ दे, सिर्फ पंजाब के नहीं पूरे हिंदुस्तान के साथ, किसान आज तुम देखे महाराष्ट्र में, बिहार में, यूपी में, सारे सूबों में किसानी उभर रही है, आवाज चक रही है और लोग सरकार को कह रही है किसानी मदद करो। और वो वहां से जब आई एक स्कीम भी बनी जेडी सारे एक बराबर देख के और उन्होंने तकलीफा देख के उन्होंने अपने घर कटे और उन्होंने घर को कटे और उस वास्ते डॉक्टर स्वामीनाथन जेने बहुत मने हुए पास जिन्होंने इस देश को शायद बच्चा को नहीं पता एक समय से जब उसी जाने से मम्मी हम अमेरिका के सामने खड़े हो गए थे और पीएम मोदी ने एक कमांडो आया था जिन्हें नाम करार सामने रहने से उस पीएम मोदी फॉरेन पॉलिसी है उस वक्त बात की था तो सारे हिंदुस्तान के मेरे एग्रीकल्चर एक्सपर्ट्स और साइंटिस्ट थे और डॉक्टर स्वामीनाथन जी तक बड़ी हो गई उन्होंने आज सब कुछ कर सारे पंजाब पहली कल्चर यूनिवर्सिटी और अज बिहारी हिंदुस्तान इस हालात में बैठा है के दुनिया में आना सी देश रही है सारी कैबिनेट मिनिस्टर से फैसला किया है सेंट्रल की कैबिनेट में कि सारे स्टोर पर हो रहे अगर ऐसी कोई मुल्का साथ तो मुल्क तो नहीं नहीं साथ तो छोड़ना ही आसानी का साथ तो लेना है पंजाब के बीच कुछ दिन पहला मैं मीटिंग की थी सी कि असी हम कार्य कौन वाली है पूरा प्रबंध ऐसी करिए ਤਾਂ ਪਤਾ ਹੋਗਾ ਖੁਸ਼ੀ ਹੋਊਗੀ ਸੁਣ ਕੇ ਕਿ ਸਾਡੇ ਕੋਲ ਇਸ ਵੇਲੇ ਇੱਕ ਰੋੜਾ ਵੀ ਹੈ ਜਿਹੜਾ ਭਰਿਆ ਨਹੀਂ ਸਾਰੇ ਖਾਤੇ ਸਾਰੇ ਭਰ ਗਏ ਨੇ ਸਾਰੇ ਕੋਈ ਖਾਲੀ ਔਰ ਸਾਨੂੰ ਆ ਆਉਣ ਵਾਲੀ ਫਸਲ ਅਗਰ ਅਸੀਂ ਆਈ ਨਹੀਂ ਚੱਕੇਗੀ ਸਾਡੀ ਫਸਲ ਨੂੰ ਜਲਦੀ ਸਾਨੂੰ ਨਵਾਂ ਪ੍ਰਬੰਧ ਕਰਨਾ ਪਊਗਾ ਨਵੀਂ ਫਸਲ ਲੈਣ ਵਾਸਤੇ ਤੋ ਇੱਕ ਪਾਸੇ ਇਹ ਸਾਡੀ ਸੰਕਟ ਹੈ ਦੂਜੇ ਪਾਸੇ ਕਿ ਅੱਜ ਹਿੰਦੁਸਤਾਨ ਦੇ ਕਿਸਾਨੀ ਨਾਲ और हिंदुस्तान में जो साइंटिस्ट हैं उन्होंने आज बना के एक माहौल बना दिया कि पूरी दुनिया में एक पंजाब और हिंदुस्तान आने से रहकर उन्होंने लोगों को असी ये ना एक घर घर रोजगार का निर्णय किया सी और 5,83,000 नौजवानों को असी प्राइवेट गवर्नमेंट या सेल्फ एम्प्लॉयमेंट सीमा दी मार्च 2017 को लेके आज तक सिर्फ इतना यही कॉस्ट बाकी है 700 बच्चे डेली ऐसी प्रैक्टिस करते हैं किसी ना किसी की तरह को ना बात कर गए या सेल्फ एम्प्लॉयमेंट है या प्राइवेट सेक्टर में भी किया गवर्नमेंट सेक्टर गवर्नमेंट का जिन्हें बंदे रिटायर हो गए हैं वो नहीं पढ़ सकते हैं अपनी सरकार तो का होल्ड पड़ा नहीं कर सकते तो जितना साड़ी कंग्रेस है वो पूरी ऐसी कर रहे हैं ਕੋਈ ਕਾਬਿਲ ਮੰਜ਼ੀ ਚੜਾ ਦਿੱਤੇ ਸਾਡੇ ਹੋਰ ਸਕੀਮਾਂ ਸੀਆਂ ਜਿਹੜੀਆਂ ਅਸੀਂ ਇੰਪਲੋਇਮੈਂਟ ਟਾਰਗੇਟ ਸਾਡਾ ਰੱਖਿਆ ਹੋਇਆ ਕਿ ਹਰ ਪਿੰਡ ਦੇ ਵਿੱਚ 1700 ਕੁਛ ਪਿੰਡ ਨੇ ਸਾਡੇ ਔਰ ਉਹ ਹਰ ਪਿੰਡ ਦੇ ਵਿੱਚ ਅਸੀਂ ਪਹਿਲੀ ਪਹਿਲੀ ਕਿਸ਼ਤ ਦੇ ਵਿੱਚ 10 ਬੱਚੇ ਅਸੀਂ ਬਹੁਤ ਸ਼ਾਮਿਲ ਕਰਨਾ ਚਾਹੁੰਦੇ ਹਾਂ ਕਿ ਰੂਰਲ ਡਿਵੈਲਪਮੈਂਟ ਪਾਲਿਸੀ ਬਣਾਇਆ ਜਾਏ ਇਸ ਤੋਂ ਇਲਾਵਾ ਅਸੀਂ 1,263 ਕਰੋੜ ਰੁਪਈਆ ਦਿੱਤਾ ਮਨਰੇਗਾ ਦੇ ਰਾਹੀਂ 6,70,000 ਲੋਕਾਂ ਨੂੰ ਇਹ ਮਿਲਿਆ ਹੋਇਆ ਔਰ ਮਹਾਤਮਾ ਗਾਂਧੀ ਸਰਬੱਤ ਵਿਕਾਸ ਯੋਜਨਾ ਦੇ ਰਾਹੀਂ ਵੀ ਜਿੱਥੇ 13,00,000 ਬੱਚੇ ਆਈਡੈਂਟੀਫਾਈ ਹੋਏ ਨੇ ਬੰਦੇ ਇਹਨਾਂ ਨੂੰ ਮਿਲਣਾ ਚਾਹੀਦਾ ਹੈ ਉਹਦੇ ਵਿੱਚੋਂ ਅਸੀਂ 8,00,000 ਤੋਂ ਦੇ ਚੁੱਕੇ ਹਾਂ ਹਰ ਮਹੀਨੇ
ਅਸੀਂ ਇਹ ਸਰਬੱਤ ਵਿਕਾਸ ਕੈਂਪ ਲਗਾ ਰਹੇ ਹਾਂ ਇਸ ਕੰਮ ਵਾਸਤੇ। ਦੂਸਰੀ ਗੱਲ ਜਿਹੜੀ ਪੰਜਾਬ ਦੇ ਵਿੱਚ ਹੋ ਰਹੀ ਸੀ ਔਰ ਅਸੀਂ ਉਹ ਇਲੈਕਸ਼ਨ ਦੇ ਦੌਰਾਨ ਦੇਖਿਆ ਕਿ ਜਿਹੜੇ ਇਹ ਨਸ਼ੇ ਫੈਲੇ ਹੋਏ ਨੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਖਤਮ ਕਰ ਰਹੇ ਹਾਂ ਇਸ ਦੇ ਅਸੀਂ ਪੂਰਾ ਵਾਰ ਕਰ। ਮੈਂ ਕਿਹਾ ਸੀ ਰਾਮਗੜ੍ਹ ਸਾਹਿਬ ਵਿੱਚ ਕਿ ਇਹ ਨਾ ਲੱਖ ਤੋੜ ਕੇ ਛੱਡਣ ਔਰ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਉੱਥੇ ਪਹੁੰਚੇ ਹੋਏ ਹਾਂ। ਇੱਕ ਸਪੈਸ਼ਲ ਟਾਸਕ ਫੋਰਸ ਬਣਾਈ ਹੋਈ ਸੀ ਅਸੀਂ ਇਹਦੇ ਵਾਸਤੇ, ਉਹਨਾਂ ਨੇ ਬਹੁਤ ਕੰਮ ਕੀਤਾ ਹੈ ਪ੍ਰਵੈਂਸ਼ਨ ਤੇ ਵੀ, ਜਿਹੜੇ ਬੰਦੇ ਵੇਚ ਰਹੇ ਨੇ ਉਹਨਾਂ ਨੂੰ ਫੜਨ ਤੇ ਵੀ, ਜਿਹੜੇ ਬੰਦੇ ਇਸ ਨਸ਼ੇ 'ਚ ਦਬੇ ਹੋਏ ਨੇ ਫਸੇ ਹੋਏ ਨੇ ਉਹਨਾਂ ਨੂੰ ਸੁਕੜਨ ਲਈ, ਉਹਨਾਂ ਦੀ ਦੇਖਭਾਲ ਕਰਨ ਲਈ ਇਹ ਸਭ ਕੁਛ ਅਸੀਂ ਕੀਤਾ ਹੋਇਆ। ਸੋ ਬਾਅਦ ਉਹਨਾਂ ਨੇ ਇਲਾਵਾ ਡਰੱਗ ਅਬਿਊਸ ਪ੍ਰਵੈਂਸ਼ਨ ਆਫਿਸਰ 5 ਲੱਖ ਅਸੀਂ ਵਾਲੰਟੀਅਰਸ ਮਿਲਦੇ ਨੇ ਸ਼ਾਮਲ ਕੀਤਾ। ਬਹੀ ਪ੍ਰੋਗਰਾਮ ਬਣਾਇਆ ਜਿਹਦੇ ਵਿੱਚ 5 ਬੱਚੇ ਦਾ ਗਰੁੱਪ ਬਣਾਇਆ ਹੋਇਆ ਜਿਹੜੇ ਇੱਕ ਦੂਜੇ ਨੂੰ ਦੇਖਣ ਔਰ 5 ਬੱਚੇ ਅੱਗੇ ਘੁੰਮ ਕੇ ਆਪਣੇ ਹੋਰ ਬੱਚਿਆਂ ਨੂੰ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨ ਤਾਂ ਕਿ ਅਸੀਂ ਦੇਖਣ। ਔਰ ਇਹ 5.5 ਲੱਖ ਬੜੀ ਗਰੁੱਪ ਅਸੀਂ ਸਟੂਡੈਂਟਸ ਬੱਚਿਆਂ ਨੇ ਬਣਾਇਆ ਔਰ ਅਸੀਂ ਸਾਹਮਣੇ ਅੱਗੇ ਇਹਨਾਂ ਨੇ 4 ਲੱਖ ਸਟੂਡੈਂਟਸ ਨੂੰ ਇਹਨਾਂ ਨੇ ਕਵਰ ਕਰ ਲੈਣਾ ਇੱਕ ਸਾਲ ਦੇ ਵਿੱਚ। ਫਿਰ ਅਸੀਂ ਉਹ ਇੱਕ ਕਲੀਨਿਕਸ ਲਾਏ ਨੇ ਆਊਟਪੇਸ਼ੈਂਟ ਓਪੀਓਇਡ ਅਸਿਸਟਡ ਟ੍ਰੀਟਮੈਂਟ ਵਾਸਤੇ, ਇਹਦੇ ਵਿੱਚ ਅਸੀਂ ਜਿਹੜੇ ਕਲੀਨਿਕਸ ਬਣੇ ਨੇ ਉਹਨਾਂ ਦੇ ਵਿੱਚ 100 ਕਲੀਨਿਕਸ ਹੋਰ ਬਣਾਉਣ ਲੱਗਿਆ ਸੀ। 60,000 ਕਲੀਨਿਕਸ ਇਹਦੇ ਵਿੱਚ ਵੀ ਨਵੀਆਂ ਨੇ, ਇਹਨਾਂ ਦੀ ਟ੍ਰੀਟਮੈਂਟ ਹੋ ਰਹੀ ਹੈ ਔਰ ਤਕਰੀਬਨ 15 ਲੱਖ ਕਲੀਨਿਕ ਜਿਹੜੇ ਸਾਡੇ ਬੱਚੇ ਫਸੇ ਹੋਏ ਨੇ ਔਰ ਟਿਕਣਾ ਚਾਹ ਰਹੇ ਨੇ ਇਹ ਕਲੀਨਿਕ ਤੱਕ ਭੇਜੀ ਜਾ ਰਹੇ ਨੇ ਆਪਣੀ ਦਵਾਈਆਂ ਵਾਸਤੇ। ਤੋ ਇਹ ਜਿਹੜਾ ਕੁਛ ਹੋ ਰਿਹਾ ਇਹ ਪੰਜਾਬ ਦਾ ਪ੍ਰੋਜੈਕਟ ਹੈ, ਇਹ ਬੱਚੇ ਪੰਜਾਬ ਦੇ ਪ੍ਰੋਜੈਕਟ ਨੇ ਔਰ ਇਹਨਾਂ ਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਰੂਰਲ ਇੰਫਰਾਸਟ੍ਰਕਚਰ ਦੇ ਵਿੱਚ ਸੜਕਾਂ ਦੇ ਵਿੱਚ ਅਸੀਂ 31,000 ਕਿਲੋਮੀਟਰ ਵਿੱਚ ਸਾਡੀ ਵਾਡੀ ਬੋਲ ਸਰਦਾਰ ਸਿੰਘ ਜੀ ਦੇ ਅਧੀਨ ਇਸ ਕੰਮ ਨੂੰ ਕਰ ਰਹੇ ਹਾਂ। ਅਸੀਂ 3,000 ਕਰੋੜ ਰੁਪਈਆ ਦੇ ਪਾਇਆ ਦਿੱਤਾ ਹੋਇਆ ਉਹਨਾਂ ਨੂੰ ਔਰ ਤਕਰੀਬਨ 31,000 ਕਿਲੋਮੀਟਰ ਪਿੰਡਾਂ ਦੇ ਜਿਹੜੇ ਲਿੰਕ ਰੋਡਾਂ ਨੇ ਉਹਨਾਂ 'ਤੇ ਕੰਮ ਚੱਲ ਰਿਹਾ। ਇਹਦੇ ਵਿੱਚੋਂ 200 ਕਰੋੜ ਅਪਗ੍ਰੇਡੇਸ਼ਨ ਹੋ ਰਹੀ ਹੈ, 1,000 ਜਿਹੜੇ ਛੋਟੇ ਕਾਰੋਬਾਰ ਨੇ ਛੋਟੇ ਪੁਲ ਨੇ ਲਿੰਕਾਂ ਦੇ ਲਿੰਕ ਰੋਡਾਂ ਦੇ ਉੱਪਰ ਔਰ ਮੰਡੀ ਡਿਵੈਲਪਮੈਂਟ ਵਾਸਤੇ 750 ਕਰੋੜ ਜਿਹਦੇ ਵਿੱਚ 150 ਵੱਡੀ ਮੰਡੀਆਂ, 284 ਛੋਟੀ ਮੰਡੀਆਂ ਔਰ 1,395 ਪਰਚੇਸ ਸੈਂਟਰ ਅਸੀਂ ਸ਼ੁਰੂ ਕਰ ਦਿੰਦੇ ਨੇ ਮੇਰਾ ਜੈਸਾ ਰਾਜ ਸਿੰਘ ਕਰ ਚੁੱਕੇ ਹੋਏ। ਜਿੱਥੇ ਵੈਲਫੇਅਰ ਸਾਡੇ ਗਰੀਬਾਂ ਦੀ, ਬੀਪੀਐਲ ਪਰਿਵਾਰਾਂ ਦੀ, ਗਰੀਬਾਂ ਦੀ, ਓਬੀਸੀ ਦੀ, ਆਗੀਆਂ ਦੀ, ਮਾਇਨੋਰਿਟੀਆਂ ਦੀ, ਅਸੀਂ ਸੋਸ਼ਲ ਸਿਕਿਉਰਿਟੀ ਪੈਨਸ਼ਨ ਵਾਇਦਾ ਕੀਤਾ ਸੀ ਔਰ 500 ਤੋਂ 750 ਰੁਪਏ ਕਰ ਦਿੱਤਾ ਹੈ। ਹਰ ਮਹੀਨੇ ਉਹਨਾਂ ਨੂੰ ਮਿਲਦੇ 19,20,000 ਬੈਨੀਫਿਸ਼ਰੀ ਨੇ ਇਹਦੇ ਵਿੱਚ ਔਰ ਸਾਡਾ ਇਹਦੇ 'ਚ 1,600 ਕਰੋੜ ਰੁਪਇਆ ਸਰਕਾਰ ਦਾ ਲੱਗ ਰਿਹਾ ਇਸ ਵਾਸਤੇ, ਲੇਕਿਨ ਅਸੀਂ ਇਹ ਮਾਨਕੀ ਪੇਮੈਂਟ ਦਾ ਜਾਰੀ ਰੱਖਾਂਗੇ ਕਿ ਰੁਕ ਗਈ ਨਹੀਂ ਕਿਸੇ ਹਾਲਤ ਵਿੱਚ। ਆਸ਼ੀਰਵਾਦ ਸਕੀਮ ਵੀ ਲਾਗੂ ਹੋਇਆ, ਅਸੀਂ 15,000 ਰੁਪਇਆ ਪਹਿਲਾਂ ਦੇ ਰਹੇ ਸੀ, ਹੁਣ ਅਸੀਂ 21,000 ਰੁਪਇਆ ਹੋਰ ਦੇ ਰਹੇ ਹਾਂ, ਉਹਦੀ ਕੋਈ ਕਾਰਨ ਨਹੀਂ ਅਸੀਂ ਹੋਣ ਦੇ ਰਹੇ। ਇਹ ਵੇਵਰ ਲੋਨ ਜਿਹੜੇ ਨੇ ਆਪਣੇ ਐਸਸੀ ਕਾਰਪੋਰੇਸ਼ਨ ਔਰ ਬੀਸੀ ਕਾਰਪੋਰੇਸ਼ਨ 50,000 ਤੱਕ, ਅਸੀਂ 15,890 ਲੋਕਾਂ ਨੂੰ ਇਹ ਦੇ ਚੁੱਕੇ ਹਾਂ ਇਸ ਵੇਲੇ ਔਰ ਜਿਉਂ ਜਿਉਂ ਆਉਂਦੇ ਜਾਏਗੇ ਅਸੀਂ ਉਹਨਾਂ ਨੂੰ ਦਿੰਦੇ ਜਾਵਾਂਗੇ। ਸਰਬੱਤ ਸਿਹਤ ਬੀਮਾ ਯੋਜਨਾ ਸੈਂਟਰ ਦੀ ਸਰਕਾਰ ਨੇ ਆਪਣੇ ਗਰੀਬਾਂ ਦੀ ਬੀਮਾ ਕਰਵਾਉਣ ਵਾਸਤੇ, ਇੰਸ਼ੋਰੈਂਸ ਕਰਵਾਉਣ ਵਾਸਤੇ 7,96,000 ਪਰਿਵਾਰਾਂ ਦਾ ਇਹਨਾਂ ਨੇ ਸਾਨੂੰ ਟਾਰਗੇਟ ਭੇਜਿਆ ਸੀ, ਲੇਕਿਨ ਅਸੀਂ ਉਸ ਟਾਰਗੇਟ ਨੂੰ ਬਣਾਇਆ 14 ਲੱਖ ਤੋਂ ਅਸੀਂ 42 ਲੱਖ ਬੰਦੇ ਕਰ ਦਿੱਤੇ ਜੇ ਪੰਜਾਬ ਦੇ ਔਰ ਉਹਦੇ ਵਿੱਚ ਅਸੀਂ 375 ਕਰੋੜ ਜਿਹੜਾ ਇਹਦਾ ਪ੍ਰੀਮੀਅਮ ਹੈ ਸਰਕਾਰ ਦੇ ਰਹੀ ਹੈ ਔਰ ਉਹਨਾਂ ਨੂੰ 5,00,000 ਰੁਪਇਆ ਬੀਮਾ ਮਿਲੂਗਾ ਜਾਂ ਕੋਈ ਉਹਨਾਂ ਨੂੰ ਲੋੜ। ਸੋ ਇਹ ਅਸੀਂ ਇਹ ਕੀਤਾ ਕਿ ਤੰਦਰੁਸਤ ਪੰਜਾਬ ਦੇ ਇੱਕ ਮਿਸ਼ਨ ਹੈ ਸਾਡਾ ਕਿ ਜਿਹੜਾ ਕੁਛ ਇੱਥੇ ਹੋ ਰਿਹਾ
ਸਾਡੀ ਪੋਲਿਊਸ਼ਨ ਕੰਟਰੋਲ ਬੋਰਡ, ਇਨਵਾਇਰਮੈਂਟ ਮਿਨਿਸਟਰੀ, ਮੇਰੇ ਇੰਜੀਨੀਅਰ, ਅਸੀਂ ਬਹੁਤ ਕੁਛ ਕਰ ਰਹੇ ਹਾਂ। ਜੈਸੇ ਦੁੱਧ ਦੇ ਹਿਸਾਬ ਨਾਲ ਦੇਖ ਰਹੇ ਚੀਜ਼ਾਂ ਬਣਾ ਕੇ ਸਾਡੇ ਗੰਭੀਰ ਪ੍ਰਸ਼ਨ ਦਿੰਦੇ ਸੀ, ਪਤਾ ਉਹਨਾਂ ਦੀ ਸਿਹਤ ਅੱਗੇ ਵਾਸਤੇ ਕੈਸੇ ਉਜਾਣੀ ਸੀ, ਉੱਥੇ ਸਾਡੇ ਪੋਲਿਊਸ਼ਨ ਕੰਟਰੋਲ ਬੋਰਡ ਨੇ ਸਖ਼ਤੀ ਨਾਲ ਹਿਸਾਬ ਦਿੱਤਾ ਗਿਆ ਕਿ ਇਹ ਕੰਮ ਨੂੰ ਰੋਕਿਆ ਜਾਵੇ। ਮੋਬਾਇਲ ਟੈਸਟਿੰਗ ਵੈਨਸ ਨੇ, ਔਰ ਸਭ ਤੋਂ ਜ਼ਿਆਦਾ ਸਾਡੀ ਬੇਨਤੀ ਸੀ ਪੰਜਾਬੀ ਕਿਸਾਨੀ ਨੂੰ ਕਿ ਤੁਸੀਂ ਜਿਹੜਾ ਪਰਾਲੀ ਦਾ ਇਹ ਖਾਤਾ ਸਟੋਲ ਦਾ ਇਹ ਪਰਾਲੀ ਆ ਇਹਨੂੰ ਫੂਕੋ। ਔਰ ਮੈਨੂੰ ਖੁਸ਼ੀ ਹੈ ਕਿ ਸਮਝਦੇ ਹੋਏ ਕਿ ਇਹਦਾ ਨੁਕਸਾਨ ਕੀ ਹੋ ਸਕਦਾ ਸਾਡੇ ਬੱਚਿਆਂ ਨੂੰ, ਜਦੋਂ ਧੂਆ ਉੱਠੂਗਾ ਉਹਨਾਂ ਨੂੰ ਫੇਫੜਿਆ ਜਾਊ, ਉਹਨਾਂ ਨੂੰ ਸਿਹਤ ਵਗੈਰਾ 'ਤੇ ਅਸਰ ਕਰਦਾ। ਔਰ ਐਮ ਪੀ ਕਈ ਸਾਲਾਂ ਬਾਅਦ ਪਹਿਲਾ ਸਾਲ ਹੈ ਕਿ ਤੁਸੀਂ ਦੇਖਿਆ ਪਰ ਕੋਈ ਧੂਆ ਨਹੀਂ ਹੈ, ਅਤੇ ਕੋਈ ਧੁੰਦ ਨਹੀਂ ਕਰੀ ਪਾਈ, ਔਰ ਅਸਲ ਲੋਕ ਅੱਜ ਉਸਦੇ ਅਮਲ ਕਰ ਰਹੇ ਨੇ। ਔਰ ਉਹ ਮੈਨੂੰ ਖੁਸ਼ੀ ਹੈ ਕਿ ਸਮਝਦੇ ਨੇ ਲੋਕ ਕਿ ਇਹਦੇ ਨਾਲ ਕਿੰਨਾ ਨੁਕਸਾਨ ਸਾਡੇ ਬੱਚਿਆਂ ਦਾ ਹੋ ਸਕਦਾ। ਇਹਦੇ ਨਾਲ ਹੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਇੱਕ ਪ੍ਰੋਗਰਾਮ ਕੱਢਿਆ ਸੀ ਜੋ ਕਿਸਾਨੀ ਨੂੰ ਦਿੱਤਾ ਕਿ ਆਪਾਂ ਜ਼ਿਆਦਾ ਯੂਰੀਆ ਡੀ ਏ ਪੀ ਵਗੈਰਾ ਇਸਤੇਮਾਲ ਕਰਦੇ ਹਾਂ, ਜਿਹਦੇ ਨਾਲ ਸਾਡੀ ਧਰਤੀ ਖਰਾਬ ਹੋ ਰਹੀ ਹੈ। ਔਰ ਉਹ ਮੰਨਦੇ ਹੋਏ ਅੱਜ ਸਾਡੀ ਓਡੀਓ ਪਰਸਨ ਸਭਾ ਵਾਧੂ ਐਮ ਪੀ ਵੀ ਕਣਕ ਪਿਛਲੇ ਸਾਲ ਨਾਲੋਂ ਜ਼ਿਆਦਾ ਹੋਣੀ ਹੈ, ਲੇਕਿਨ ਯੂਰੀਆ ਔਰ ਡੀ ਏ ਪੀ ਦੀ ਇਸਤੇਮਾਲ ਕਰਦੀ ਹੈ ਕਿਉਂਕਿ ਅਸੀਂ ਜ਼ਿਆਦਾ ਇਸਤੇਮਾਲ ਕਰਦੇ ਸੀ, ਉਹਦੇ ਨਾਲ ਧਰਤੀ ਸਾਡੀ ਖਰਾਬ ਹੋ ਰਹੀ ਹੈ। ਹੈਲਥ ਐਂਡ ਵੈਲਫੇਅਰ ਕਲੀਨਿਕਸ ਇਹ ਨਵੀਂ ਅਸੀਂ ਕੀਤੀ ਹੈ ਕਿ ਬਚਪਨ ਤੋਂ ਹੀ ਅਸੀਂ ਚਾਹੁੰਦੇ ਹਾਂ ਕਿ ਲੋਕ ਬੱਚਿਆਂ ਦੀ ਸਿਹਤ ਦੇਖੀ ਜਾਏ। ਇਹਦੇ ਵਿੱਚ ਸਾਡੇ 420 ਗ੍ਰਾਸਰੂਟ ਸੈਂਟਰ 31 ਮਾਰਚ ਤੱਕ ਅਸੀਂ ਇਹਨਾਂ ਨੂੰ ਲਾਗੂ ਕਰ ਦੇਣਾ ਤਾਂ ਕਿ ਬੱਚਿਆਂ ਦੀ ਬਲੱਡ ਪ੍ਰੈਸ਼ਰ ਦੇਖਣਗੇ, ਉਹਨਾਂ ਨੂੰ ਹੋਰ ਉਹਨਾਂ ਦੀ ਡਾਕਟਰ ਲਾ ਕੇ ਉੱਥੇ ਉਹਨਾਂ ਨੂੰ ਦੇਖਣਗੇ, ਤਾਂ ਕਿ ਕਿਸੇ ਨੂੰ ਬਚਪਨ 'ਚ ਹੀ ਕੋਈ ਨੁਕਸ ਤੋਂ ਜਾ ਕੇ ਉਹਨਾਂ ਦਾ ਇਲਾਜ ਸ਼ੁਰੂ ਹੋ ਸਕੇ, ਤਾਂ ਕਿ ਅੱਗੇ ਵਾਸਤੇ ਉਹਨਾਂ ਕੋਲ ਤਕਲੀਫ ਨਾ ਹੋਵੇ। ਐਜੂਕੇਸ਼ਨ ਦੇ ਵਿੱਚ ਅਸੀਂ 260 ਸਮਾਰਟ ਸਕੂਲ ਸਾਰੇ ਐਜੂਕੇਸ਼ਨ ਬਲੋਕਸ ਵਿੱਚ 115 ਕਰੋੜ ਦੇ ਕੇ ਸ਼ੁਰੂ ਕਰਤਾ, ਤਾਂ ਕਿ ਸਮਾਰਟ ਸਕੂਲ ਸਾਡੇ ਹੁਣ ਕੰਪਿਊਟਰ ਜ਼ੋਨ ਦੁਨੀਆ ਤੋਂ ਜਿਹੜਾ ਕੁਛ ਹੋ ਰਿਹਾ ਉਹ ਗੂਗਲ ਬਾਤ ਰਾਹੀਂ ਸਭ ਕੁਛ ਬੱਚੇ ਦੇਖ ਸਕਣ ਵਾਸਤੇ ਸਕੂਲ। ਤਾਂ ਵੀ ਮੈਂ ਇੱਥੇ ਸਕੂਲ 'ਚ ਗਿਆ ਸੀ, ਲੇਕਿਨ ਉਹ ਬਿਲਕੁਲ ਕਰ ਰਹੇ ਨੇ ਬੱਚੇ। 15 ਨਵੇਂ ਡਿਗਰੀ ਕਾਲਜ ਅਸੀਂ 11 ਜ਼ਿਲ੍ਹਿਆਂ ਦੇ ਵਿੱਚ ਸ਼ੁਰੂ ਕਰ ਰਹੇ ਹਾਂ ਕਿਉਂਕਿ ਕਾਲਜਾਂ ਦੀ ਘਾਟ ਸੀ। ਔਰ ਇਹ ਖੁਸ਼ੀ ਹੋਈ ਕਿ ਤੁਹਾਨੂੰ ਸੁਣ ਕੇ ਕਿ 31 ਮਾਰਚ ਤੋਂ ਲੈ ਕੇ ਅੱਜ ਤੱਕ 14,000 ਕਰੋੜ ਰੁਪਈਆ ਅਸੀਂ ਵੱਖ ਵੱਖ ਡਿਵੈਲਪਮੈਂਟ ਪ੍ਰੋਜੈਕਟ ਪੰਜਾਬ 'ਚ ਲਾ ਚੁੱਕੇ ਹਾਂ। 6,700 ਰੂਰਲ ਏਰੀਆ 'ਚ ਔਰ 7,300 ਅਰਬਨ ਏਰੀਆ ਵਾਸਤੇ ਅਸੀਂ ਇਸਤੇਮਾਲ ਹੋ ਰਿਹਾ ਸੀ। ਪੰਚਾਇਤ ਚੋਣਾਂ ਹੋਣੀਆਂ ਹੋਈਆਂ ਨੇ, ਮੈਂ ਪਹਿਲਾਂ ਤਾਂ ਬਣਾਈ ਦਿੰਦਾ ਸਾਰਿਆਂ ਨੂੰ ਜਿਹਨਾਂ ਨੇ ਆਪਣੇ ਇਲੈਕਸ਼ਨ ਦਿੱਤੀਆਂ ਨੇ। ਹੁਣ ਜ਼ਿੰਮੇਵਾਰੀ ਤੁਹਾਡੀ ਆਉਂਦੀ ਹੈ ਕਿ ਤੁਸੀਂ ਆਪਣੇ ਪਿੰਡਾਂ ਨੂੰ ਡਿਵੈਲਪਮੈਂਟ ਵਾਸਤੇ ਆਪਣੇ MLA ਸਾਹਿਬਾਨਾਂ ਨੂੰ ਹੋਰ ਜਿਹੜੇ ਤੁਹਾਡੇ ਆਗੂ ਨੇ ਉਹਨਾਂ ਨੂੰ ਮਿਲ ਕੇ ਆਪਣੇ ਪਿੰਡ ਦੀ ਡਿਵੈਲਪਮੈਂਟ ਕਰੋ, ਅਸੀਂ ਪੂਰੀ ਤੁਹਾਡੀ ਸਪੋਰਟ ਕਰਨ ਨੂੰ ਤਿਆਰ ਬੈਠੇ। ਔਰ ਇਹਦੇ ਲਈ ਅਸੀਂ 2 ਡਿਵੈਲਪਮੈਂਟ ਪ੍ਰੋਗਰਾਮ ਕਰਕੇ, ਇੱਕ ਤਾਂ ਸਮਾਰਟ ਵਿਲੇਜ ਕੈਂਪੇਨ ਜਿਹੜੀ 680 ਕਰੋੜ ਰੁਪਈਆ ਦਿੱਤਾ ਸੀ ਪਹਿਲੇ ਫੇਸ ਵਿੱਚ, ਉਹ ਹੁਣ ਚਾਲੂ ਹੋ ਰਿਹਾ, ਔਰ 300 ਕਰੋੜ ਅਰਬਨ ਏਰੀਆ ਵਾਸਤੇ ਉਹ ਵੀ ਡਿਵੈਲਪਮੈਂਟ ਵਾਸਤੇ ਇਹ ਆਏ ਜੋ ਫੰਡ ਨੇ, ਜਿੱਥੇ ਡੀਸੀ ਸਾਹਿਬ ਦੇਖਣਗੇ ਕਿ ਕੁਛ ਉਹਨਾਂ ਨੂੰ ਲੋੜ ਹੈ ਆਪਣੇ ਸ਼ਹਿਰਾਂ ਦੀ, ਔਰ ਇੱਥੇ ਦੇ ਇਲੈਕਟਿਡ ਆਗੂਆਂ ਨਾਲ ਗੱਲ ਕਰਕੇ ਇਸ ਨੂੰ ਅੱਗੇ ਚਲਾਉਣ ਦੀ ਕੋਸ਼ਿਸ਼ ਕਰਨੀ ਹੈ। ਔਰ ਇਹ ਪੂਰਾ ਅਸੀਂ ਕਦਮ ਕਰਨਾ ਚਾਹੁੰਦੇ ਹਾਂ। ਅੱਜ ਮੈਂ ਖੜ੍ਹਾ ਪਟਿਆਲੇ 'ਚ, ਮੇਰਾ ਘਰ ਹੈ, ਸਾਡੇ ਸਾਰਿਆਂ ਦਾ ਘਰ ਹੈ। ਔਰ ਉਸ ਮੈਨੂੰ ਕਿ ਪਿਛਲੇ 10 ਸਾਲਾਂ 'ਚ ਇੱਥੇ, ਕਿਉਂਕਿ ਸ਼ਹਿਰ ਮੇਰਾ ਘਰ ਸੀ, ਸਾਡੇ ਗਲੋਰੀਆਂ ਨੇ ਇੱਥੇ ਕੋਈ ਡਿਵੈਲਪਮੈਂਟ ਦਾ ਕੰਮ ਸਾਰਾ ਪਟਿਆਲਾ ਰੋਕਤਾ ਸੀ। ਉਹ ਅੱਜ ਮੈਨੂੰ ਖੁਸ਼ੀਆਂ ਨੇ ਕਿ ਕਹਿੰਦੇ ਹੋਏ ਕਿ ਅਸੀਂ 150 ਕਰੋੜ ਰੁਪਈਏ ਦੇ ਡਿਵੈਲਪਮੈਂਟ ਕਾਲਜ ਪਟਿਆਲਾ ਸ਼ਹਿਰ ਵਾਸਤੇ ਅੱਜ ਅਸੀਂ ਲਗਾ ਰਹੇ ਹਾਂ। ਉਹਦੇ ਵਿੱਚ
ਸਰਕਾਰੀ ਪ੍ਰੋਗਰਾਮ ਸਿਵਿਕ ਇਨਫਰਾਸਟ੍ਰਕਚਰ ਔਰ ਸਾਡੇ ਵਾਰਡ ਦੇ ਵਿੱਚ ਔਰ ਉਸ ਬੜੀ ਛੋਟੀ ਨਦੀ ਦੀ ਦੇਖਭਾਲ ਕਰਨੀ, ਨਵੇਂ ਬੱਸ ਸਟੈਂਡ ਬਣਾਉਣਾ, ਡੇਅਰੀ ਜਿਹੜੇ ਸ਼ਹਿਰ ਦੇ ਵਿੱਚ ਨੇ ਉਹਨਾਂ ਨੂੰ ਕੋਲ ਅਸੀਂ ਕੋਲ ਕਰਨਾ, ਤੁਸੀਂ ਮੇਰੀ ਸਰਕਾਰ ਵੇਲੇ ਛੋਟੀ ਸੀ ਜਗ੍ਹਾ ਉੱਥੇ ਲਾਉਣਾ, ਔਰ ਰਜਿੰਦਰ ਹੋਸਪਿਟਲ ਦੇ ਵਿੱਚ ਹੋਰ ਜੋ ਉੱਥੇ ਦੇਖ ਉਸਨੂੰ ਠੀਕ ਠਾਕ ਕਰਨਾ, ਜੋ ਜੋ ਉਹਨਾਂ ਨੂੰ ਚਾਹੀਦੀਆਂ ਸਭ ਕੁਛ ਉਹਨਾਂ ਦੇਣਾ, ਤਾਂ ਕਿ ਸ਼ਹਿਰੀਆਂ ਦੀ ਉੱਥੇ ਜਿਹੜੇ ਜਾਂਦੇ ਹਨ ਉਹਨਾਂ ਦੀ ਚੰਗੀ ਤਰ੍ਹਾਂ ਸੇਵਾ ਹੋ ਸਕੇ। ਔਰ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਮਿਊਨਸੀਪਲ ਕੋਆਪਰੇਸ਼ਨ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਰਲ ਕੇ ਆਪਣੇ ਸ਼ਹਿਰ ਨੂੰ ਆਪਾਂ ਸਾਫ ਰੱਖੀਏ। ਉਹਦੇ ਵਿੱਚ ਹੀ ਸਾਡੇ ਬੱਚਿਆਂ ਦੇ ਵਾਸਤੇ ਹਨ ਔਰ ਉਹਨਾਂ ਨੂੰ ਅਗਰ ਉਹ ਚੰਗੀ ਆਬ ਹਵਾ ਦੇ ਵਿੱਚ ਰਹਿਣਗੇ, ਚੰਗੀ ਸਾਫ ਜਗ੍ਹਾ 'ਚ ਰਹਿਣਗੇ, ਤਾਂ ਉਹਨਾਂ ਨੂੰ ਸਿਹਤ ਅਤੇ ਤਸੱਲੀ ਮਿਲ ਸਕਦੀ ਹੈ। ਔਰ ਇਹਦੇ ਵਿੱਚ ਇੱਕ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਸ਼ਹਿਰ ਜਿਹੜੇ ਸਾਡੇ ਪੁਰਾਣੇ ਨੇ ਉਹਨਾਂ ਦਾ ਪਾਣੀ, ਪੀਣ ਦਾ ਪਾਣੀ ਟਿਊਬਵੈਲਾਂ 'ਤੇ ਨਿਰਭਰ ਹੈ ਔਰ ਪਾਣੀ ਜਾ ਰਿਹਾ ਬਹੁਤ ਗੱਲੇ ਦਾ, ਉੱਪਰ ਦਾ ਪਾਣੀ ਸਾਫ ਨਹੀਂ, ਟਾਈਫੋਇਡ ਚੀਜ਼ਾਂ ਹੋ ਰਹੀ ਚੀਜ਼ਾਂ ਉਹਦੇ ਨਾਲ ਹੋ ਸਕਦੀਆਂ ਨੇ, ਹੈਪਟਾਈਟਿਸ ਵਗੈਰਾ ਹੋ ਸਕਦੀ ਹੈ। ਤਾਂ ਅਸੀਂ ਇਹ ਫੈਸਲਾ ਕੀਤਾ ਹੈ ਕਿ ਚਾਰੋਂ ਵੱਡੇ ਸ਼ਹਿਰ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ, ਅਸੀਂ ਨਦੀ ਦਾ ਪਾਣੀ ਦੇਵਾਂਗੇ ਪੀਣ ਨੂੰ। ਔਰ ਪਟਿਆਲਾ ਸ਼ੁਰੂਆਤ ਪਟਿਆਲੇ ਨਾਲ ਕਰਨੀ ਅਸੀਂ, ਏਸ਼ੀਆ ਡਿਵੈਲਪਮੈਂਟ ਬੈਂਕ ਨੇ ਸਾਨੂੰ ਮਨਜ਼ੂਰੀ ਦੇ ਦਿੱਤੀ ਹੈ 699 ਕਰੋੜ 'ਚ ਕੈਨਾਲ ਬੇਸ ਵਾਟਰ ਸਪਲਾਈ ਪਟਿਆਲਾ ਤੋਂ ਸ਼ੁਰੂ ਹੋ ਗਈ, ਤਾਂ ਕਿ ਸਾਰੇ ਸ਼ਹਿਰ ਦੇ ਵਿੱਚ ਅਸੀਂ ਅੱਛਾ ਪਾਣੀ ਦੇ ਸਕੀਏ। ਇਹ ਹੁਣ 550 ਸਾਡੇ ਪਹਿਲੇ ਪਾਤਸ਼ਾਹ ਜੀ ਦਾ ਜਨਮ ਦਿਹਾੜਾ ਹੈ ਔਰ ਅੱਜ ਮੈਨੂੰ ਖੁਸ਼ੀ ਹੈ ਕਿ ਸਾਡੀ ਸਰਕਾਰ ਨੇ ਪਾਕਿਸਤਾਨ ਦੀ ਸਰਕਾਰ ਨਾਲ ਗੱਲਬਾਤ ਕਰਕੇ ਉਹ ਲਾਂਘਾ ਉੱਥੋਂ ਸ਼ੁਰੂ ਹੋ ਗਿਆ ਕੰਮ, ਜ਼ਮੀਨ ਰੈਗੂਲੇਸ਼ਨ ਦੀ ਗੱਲ ਚੱਲ ਰਹੀ ਹੈ ਔਰ ਜ਼ਮੀਨ ਐਕਟ ਹੋ ਕੇ ਉਹ ਲਾਂਘਾ ਸ਼ੁਰੂ ਹੋ ਰਿਹਾ ਹੈ। ਨਵੰਬਰ ਦੇ ਵਿੱਚ ਜਦੋਂ ਗੁਰਪੁਰ ਵਾਲੇ ਉਹਦੇ ਟਾਈਮ ਅਸੀਂ ਚਾਹੁੰਦੇ ਹਾਂ ਕਿ ਗੱਲ ਪੂਰੀ ਹੋਵੇ, ਅਤੇ ਇਸ ਦੇ ਲਈ ਅਸੀਂ ਇਹ ਸ਼ੁਰੂਆਤ ਹੋਈ ਸੀ 2004 ਵਿੱਚ ਡਾਕਟਰ ਮਨਮੋਹਨ ਸਿੰਘ ਜੀ ਨੇ ਪ੍ਰੈਜ਼ੀਡੈਂਟ ਮੁਸ਼ਰਫ ਨਾਲ ਗੱਲ ਕਰਕੇ ਇਹ ਮੰਗ ਕੀਤੀ ਸੀ ਇਸ ਦੀ, ਔਰ ਉਦੋਂ ਜਦੋਂ ਮੈਂ 2004 ਦੇ ਵਿੱਚ ਪਾਕਿਸਤਾਨ ਗਿਆ ਇਸ ਤੋਂ ਬਾਅਦ ਉਹਨਾਂ ਨੇ ਰੱਖਿਆ ਤੋਂ ਬਾਅਦ ਮੈਨੂੰ ਵੀ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਉੱਥੇ ਦੇ ਮੁੱਖ ਮੰਤਰੀ ਆ, ਉੱਥੇ ਪ੍ਰਧਾਨ ਮੰਤਰੀ ਪ੍ਰੈਜ਼ੀਡੈਂਟ ਨੂੰ ਮਿਲ ਕੇ ਇਹ ਗੱਲ ਜ਼ਰੂਰ ਕਰਨਾ। ਉਹਨਾਂ ਦਾ ਸਵਾਲਾ ਹਵਾਲਾ ਜੋ ਸੀ ਪਰਸਨਲ ਤੌਰ 'ਤੇ ਉਹਨਾਂ ਨੂੰ ਲੈ ਕੇ ਆਇਆ ਸੀ। ਇਹ ਜਿਹੜੀ ਆਪਸੀ ਮੁਲਕਾਂ ਦੀ ਗੱਲ ਹੈ, ਖਾਸ ਕਰਕੇ ਪਾਕਿਸਤਾਨ ਨਾਲ ਬੜੇ ਸਮੇਂ ਲੱਗਦੀ ਹੈ, ਲੇਕਿਨ ਮੈਨੂੰ ਖੁਸ਼ੀ ਆ ਕਿ ਇਹ ਇੱਥੇ ਪਹਿਲੇ ਪਾਤਸ਼ਾਹੀ ਨੇ ਆਪਣੇ ਅਖੀਰ ਦੇ ਦਿਨ ਕੀਤੇ, ਉਹ ਹੁਣ ਅੱਜ ਆਪਣੇ ਲੋਕਾਂ ਵਾਸਤੇ ਉੱਥੇ ਜਾਣ ਦਾ ਮੌਕਾ ਕਿਸੇ ਨੂੰ ਇੱਕ ਮੌਕਾ ਮਿਲੂ। ਇਸ ਸਮੇਂ 'ਤੇ ਅਸੀਂ 3500 ਕਰੋੜ ਰੁਪਏ ਪਹਿਲੇ ਪਾਤਸ਼ਾਹੀ ਦੇ ਸਮਾਨ ਵਿੱਚ ਉਹਨਾਂ ਦੀ ਯਾਦ ਵਿੱਚ ਅਸੀਂ ਲਗਾਏ, ਇੱਕ ਇੰਸਟੀਚਿਊਟ ਆਫ ਇੰਟਰਫੇਸ ਸਟੱਡੀਜ਼ ਲੱਗੇਗਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਿੱਚ, ਇੱਕ ਪਿੰਡ ਬਾਬਾ ਨਾਨਕ ਦਾ, ਇੱਕ ਅਜਾਇਬ ਘਰ ਬਣੂਗਾ ਮਿਊਜ਼ੀਅਮ ਸੁਲਤਾਨਪੁਰ ਲੋਧੀ ਵਿੱਚ ਅਸੀਂ ਲਾ ਰਹੇ ਹਾਂ। ਔਰ ਮੈਂ ਬੇਨਤੀ ਕੀਤੀ ਸੀ ਹਰ ਪਿੰਡ ਨੂੰ, ਹੁਣ ਤੁਸੀਂ ਨਾਲ ਸਰਪੰਚ ਆ ਰਹੇ ਹੋਵੇ, ਹਰ ਪਿੰਡ ਨੂੰ ਇਸ ਦਿਨ ਨੂੰ ਮਨਾਉਂਦੇ ਹੋ, 550 ਬੂਟੇ ਤੁਸੀਂ ਆਪਣੇ ਪਿੰਡਾਂ ਦੇ ਵਿੱਚ ਜ਼ਰੂਰ ਲਗਾਓ, ਇਹ ਵੀ ਆਪਣੇ ਸਿਹਤ ਵਾਸਤੇ ਅੱਛੀ ਹੈ। ਪਰ ਗੁਰੂ ਸਾਹਿਬ ਦੇ ਨਾਮ ਖਾਲਸਾ ਜਿੱਥੇ ਵੀ ਪਹਿਲੀ ਪਾਤਸ਼ਾਹੀ ਗਏ ਸ਼ਹਿਰਾਂ ਜਾਂ ਪਿੰਡਾਂ 'ਚ ਉਹਨਾਂ ਦੀ ਡਿਵੈਲਪਮੈਂਟ ਵਾਸਤੇ ਅਸੀਂ ਕੰਮ ਸ਼ੁਰੂ ਕਰ ਰਹੇ ਹਾਂ। ਇੱਕ ਨਵੇਂ ਸੁਪਰ ਸਪੈਸ਼ਲਿਟੀ ਹੋਸਪਿਟਲ ਮਹਾਰਾਜ ਦੇ ਨਾਮ 400 ਕਰੋੜ ਲਾ ਕੇ ਅਸੀਂ ਪਿੰਡ ਕੋਟਲੀ ਨਗਰ ਗੁਰਦਾਸਪੁਰ ਦੇ ਵਿੱਚ ਕਰ ਰਹੇ ਹਾਂ, ਉਸ ਏਰੀਆ 'ਚ ਕੋਈ ਹੋਸਪਿਟਲ ਨਹੀਂ ਸੀਗਾ, ਮੈਡੀਕਲ ਕਾਲਜ ਨਹੀਂ ਸੀ। ਔਰ ਇੱਕ ਗੁਰੂ ਨਾਨਕ ਦੇਵ ਜੀ ਸੈਂਟਰ ਫੋਰ ਇਨਵੈਂਸ਼ਨ ਇਨੋਵੇਸ਼ਨ ਇੰਕਿਊਬੇਸ਼ਨ ਐਂਡ ਟ੍ਰੇਨਿੰਗ 741 ਕਰੋੜ ਲਾ ਕੇ ਅਸੀਂ ਇਸ ਨੂੰ ਅੱਗੇ ਲਾ ਰਹੇ ਹਾਂ।
तो आज मैं बहुत खुशी है कि सत्र में ध्यान सत्र में साढ़ा सत्र से सोना बड़ा शुभ दिन है सारे बहुत बधाई हुई और मैं आस करते हैं और मैं काफी करना अरदास करता हूँ कि साढ़े पंजाब और साढ़े वोटर महाराज हर वे चढ़ी कर सकें बहुत धन्यवाद जय।